अपना देश भारत दुनिया का मोढ़ी है खेती के खेत्र दे विच ते अनाज उगाउण च, पर इस खिते च छोटे ते आम किसान या बिना जमीन वाले किसान ज़्यादा हन, जिस कारण उन्नी पैदावार नहीं हो पाती, उन्हां नू सही मार्केट नहीं मिल पाती। खेती तो बाद होने वाला नुकसान ते उन्हां दी ग्लोबल मार्केट कनैक्टिविटी भी बहुत घट है। इसे टांचे च आम किसान बनाउंदे ने 13 करोड़ की गिनती देश च, जो अपनी जिंदगी जिउंदे ने कदे वधिया झाड़ नाल ते कदे सोके च। पिछले कुछ सालां दे विच FPOs ने वधिया रोल प्ले कीता है ते किसानां दे जीवन स्तर नूं उच्चा चकन लई काम कर रहे ने। ए FPO सरकार नाल रल के किसान दी आमदन नूं वधाउण लई काम करदे ने। इस दियां चलदियां देश भर दे विच 7000 FPOs बनाए गए हन सेंटर अते सूबे दियां सरकारां दी मदद नाल। छोटे किसानों की भलाई लई बनाई गई संस्था SFAC जो कि स्वय संचालित है, मिनिस्ट्री ऑफ एग्रीकल्चर कारपोरेशन अते फार्मर वेलफेयर गवर्नमेंट ऑफ इंडिया वालों। SFAC मदद करती है FPOs दे संचालन च पूरे देश भर विच। इस संस्था होरना डिवेलपमेंट दे कम्मां च भी योगदान पाती है। एजेंसीज नाल रल के, सूबे दियां सरकारां नाल रल के ते वड्डे पद्धर दे उत्ते विभागां नाल रल के इंस्टीट्यूशनल लैवल ते संस्था ग्रांटा वंडन च FPOs दे सुचारू रूप च चलन च मदद करती है ते नाल ही छोटे खेतीबाड़ी नाल संबंधित कम्मां नूं प्रमोट करती है अपनी वैल्यू एडिड सर्विसेज ते मार्केटिंग च उन्हां दी मदद करके। SFAC मदद करती है नैशनल एग्रीकल्चरल मार्केटिंग इलैक्ट्रॉनिक ट्रेडिंग प्लेटफॉर्म ई नाम ते, जिस नाल खेतीबाड़ी करन वाले किसानां दी फसल सही तरीके विक सके ते उन्हां नूं मुनाफा मिल सके। अज मिनिस्ट्री ऑफ एग्रीकल्चर एंड फार्मर वेलफेयर भारत सरकार वल्लों स्कीम जारी कीती गई है, जिस दे तहत 10000 नवे FPOs नूं प्रमोट कीता जा रहा है तां जो किसानां दी आमदनी नूं वधाया जा सके। SFAC एक इंप्लीमेंटिंग एजेंसी है जो प्रोजेक्ट नूं मैनेज करन च मदद करती है। Small farmers agri business consortium आम किसानों की हितैषी है SFAC, जिसनों FPOs की प्रमोशन लिए बनाया गया है। 2012 तो असी 9 लाख किसानों की मदद की है अते 900 FPOs नू प्रमोट किया है अलग अलग स्कीम भारत सरकार दियाँ पूरे देश भर में। नवे 10000 FPOs वाली स्कीम च असी 400 FPOs प्रमोट कर चुके हैं। काफ़ी FPOs नू कर्नाटका, मध्य प्रदेश ते वेस्ट बंगाल च प्रमोट किया है। 2018 च SFAC पायलट प्रोजेक्ट ग्रांट थ्रोटॉन भारत की मदद नाल 30 FPOs नू कर्नाटका, मध्य प्रदेश ते वेस्ट बंगाल च प्रमोट किया है। ये देखा गया है कि थोड़ा जहा जे किता मुखी बैकअप होवे ता FPOs नाल बहुत वधिया काम किया जा सकता है। डुबराजपुर कृषि विकास प्रोड्यूसर कंपनी लिमिटेड वेस्ट बंगाल 2015 च रजिस्टर हुई सी, जो कि कंपनी एक्ट 2013 दे अंडर है। साड़ी FPC दा रजिस्टर ऑफिस राजपुर ब्लॉक डरबन डिस्ट्रिक्ट वेस्ट बंगाल च है। साड़ी FPC च 875 मैंबर हन, जिस विच 45 IGS ते 32 पिंड हन। साड़ी FPC 32 पिंडां नूं 22 किलोमीटर दे घेरे दे विच कवर करदी है। साड़े इत्थे सब्जियां, टमाटर, आलू, झोना ते होर बीज वालियां फसलां उगदियां हन। SFAC दे सहयोग नाल किसान साथी अपनी फसल या तां लोकल किसान मंडियां ते या फिर पिंड लैवल ते वेचदे हन। SFAC सानू लॉजिस्टिक सपोर्ट ते पैसों के मामले च भी FPC नू सहयोग करता है। SFAC ABPU नाल लिंक साधदा है ते FPC नाल बीज लई ITC टेक्नो एग्रो, कैमिकल एग्रो वर्गे अदारियां नाल संपर्क करता है। SFAC ABPU नाल बिजनेस प्लान बनांदा है ते FPC दी ब्रांडिंग वाली गड्डी च भी मदद करता है। जे मैं टर्नओवर दी गल करां तां साडी FPC दी टर्नओवर वधी है 9 लाख तो 81 लाख रुपए हो गई है। SFAC ABPU साथ दिंदे है ते राफ्ता करदे है ITC वर्गे अदारिया नाल। ये संस्थावां सफल बंगला वर्गे प्रोजेक्ट्स भी मदद करदियां हन। अवंत गार्ड फार्मर प्रोड्यूसर कंपनी लिमिटेड वाज रजिस्टर्ड इन साडी कंपनी अवंत गार्ड फार्मर प्रोडक्शन को लिमिटेड 2015 च रजिस्टर हुई सी। साडी FPO दा रजिस्टर ऑफिस वेस्ट बंगाल दे पिंड लोचोर च है।
FPC ਵਾਲੇ ਬਹੁਤ ਕਿਸਾਨ ਝੋਨੇ ਆਲੂ ਸਬਜ਼ੀਆਂ ਦੀ ਖੇਤੀ ਕਰਦੇ ਹਨ। ਯਾਤਾਯਾਤ ਦੇ ਜ਼ਿਆਦਾ ਸਾਧਨ ਨਾ ਹੋਣ ਕਰਕੇ FPC ਆਪਣਾ ਸਮਾਨ ਆਪਣੀ ਪਟਵਾ ਦੁਕਾਨ ਤੇ ਵੇਚਦਾ ਹੈ। ਕੁਝ ਸਮਾਨ ਅਸੀਂ ਲੋਕਲ ਵਪਾਰੀਆਂ ਨੂੰ ਵੀ ਵੇਚਦੇ ਹਾਂ। ਇਸ ਕਰਕੇ ਕਿਸਾਨਾਂ ਨੂੰ ਘੱਟ ਰੇਟ ਵੀ ਮਿਲਦਾ ਹੈ ਜਦੋਂ ਆਪਾਂ ਕੋਲਕਾਤੇ ਦੇ ਬਾਜ਼ਾਰ ਦੀ ਗੱਲ ਕਰਦੇ ਹਾਂ। FPC ਕੋਲ ਆਪਣੀ ਇੱਕ ਹੀ ਦੁਕਾਨ ਸੀ ਤੇ ਸਾਨੂੰ ਹੋਰ ਦੁਕਾਨਾਂ ਦੀ ਲੋੜ ਸੀ। SFAC ABPU ਨੇ ਸਾਡੀ FPC ਨੂੰ 13 ਤੁਰਦੀਆਂ ਫਿਰਦੀਆਂ ਦੁਕਾਨਾਂ ਦਿੱਤੀਆਂ ਨੇ ਤੇ ਪੱਕੀਆਂ ਦੁਕਾਨਾਂ ਸੁਫਲ ਬੰਗਲਾ ਪ੍ਰੋਜੈਕਟ ਦੇ ਅੰਡਰ ਦਿੱਤੀਆਂ ਨੇ। SFAC ABPU ਨਾਲ ਬਿਜ਼ਨਸ ਪਲਾਨ ਬਣਾਉਂਦੀ ਹੈ। ਸਾਡੀ FPC ਦੀ ਸਾਲਾਨਾ ਕਮਾਈ ਵਧੀ ਹੈ। ਪਹਿਲੇ ਇਹ 82.14 ਲੱਖ ਰੁਪਏ ਸੀ, ਹੁਣ ਇਹ 348 ਲੱਖ ਰੁਪਏ ਹੋ ਗਈ ਹੈ ਸਿਰਫ 2 ਸਾਲਾਂ ਚ। ਫਰੋਮ 82.14 ਲੱਖ ਰੁਪੀਸ ਟੂ 348 ਲੱਖ ਰੁਪੀਸ ਇਨ ਦਾ ਪਾਸਟ 2 ਈਅਰ। SFAC ABPU FPC ਦਾ ਸਾਥ ਦਿੰਦੀ ਹੈ ਗੱਡੀ ਮੋਟਰ ਜਾਂ ਮਸ਼ੀਨਾਂ ਖਰੀਦਣ ਦੇ ਵਿੱਚ, ਉਹ ਵੀ ਸਬਸਿਡੀ ਤੇ 2 ਲੱਖ ਤੱਕ ਦੀ ਸਬਸਿਡੀ ਅੰਡਰ RKVY ਸਕੀਮ। ਇਹ ਸੰਸਥਾ ਮਦਦ ਕਰਦੀ ਆ ਲੋਨ ਲੈਣ ਵਿੱਚ। 2.75 ਲੱਖ SBI ਤੋਂ ਤੇ 2 ਲੱਖ ਤੱਕ ਦੀ ਸਬਸਿਡੀ ਅੰਡਰ RKVY ਸਕੀਮ। ਇਹ ਸਬਸਿਡੀ ਮੋਟਰਾਈਜ਼ ਗੱਡੀ, ਮਸ਼ੀਨਾਂ ਲੈਣ 'ਚ ਜਾਂ ਫਿਰ ਸੁਫਲ ਬੰਗਲਾ ਪ੍ਰੋਜੈਕਟ ਦੇ ਵਿੱਚ ਮਦਦਗਾਰ ਸਾਬਿਤ ਹੁੰਦੀ ਹੈ। With the help of SFAC SFAC ABPU ਪ੍ਰੋਜੈਕਟ ਦੀ ਮਦਦ ਨਾਲ ਸਾਨੂੰ 21 ਲੱਖ ਦਾ ਬੈਂਕ ਤੋਂ ਲੋਨ ਮਿਲਿਆ ਐਗਰੋ ਬੇਸ ਇੰਡਸਟਰੀ ਲਾਉਣ ਵਾਸਤੇ ਅੰਡਰ FPC। ਸਾਡੇ ਸਾਥੀ ਕਿਸਾਨ ਸਾਡੇ ਨਾਲ ਜੁੜੇ ਹੋਏ ਹਨ ਵਿਕੁਲ ਫੂਡ ਨਾਲ। SFAC ABPU ਦੀ ਮਦਦ ਨਾਲ ਅਸੀਂ ਬਿਜ਼ਨਸ ਪਲਾਨ ਬਣਾਇਆ ਤੇ ਉਹਨਾਂ ਨੇ ਲਾਇਆ ਡਿਸਪੋਜ਼ਲ ਪਲੇਟ ਬਣਾਉਣ ਵਾਲਾ ਯੂਨਿਟ। SFAC ABPU ਪ੍ਰੋਜੈਕਟ ਦੀ ਮਦਦ ਨਾਲ FPC ਦੀ ਮਾਰਕੀਟ 'ਚ ਰਾਬਤਾ ਕਰਵਾਇਆ ਜਾਂਦਾ ਹੈ ਤੇ ਉਹਨਾਂ ਨੂੰ ਇਹੋ ਜਿਹੇ ਬਾਇਰਸ ਜਾਂ ਇਹੋ ਜਿਹੇ ਖਰੀਦਦਾਰਾਂ ਨਾਲ ਮਿਲਾਇਆ ਜਾਂਦਾ ਹੈ ਜੋ ਉਹਨਾਂ ਦਾ ਸਮਾਨ ਖਰੀਦ ਸਕਣ। ਜੇ ਸਾਲ 18-19 ਦੀ ਗੱਲ ਕਰਾਂ ਤਾਂ 3.5 ਕਰੋੜ ਦੀ ਟਰਨਓਵਰ ਰਹੀ। ਆਊਟਪੁੱਟ ਬਿਜ਼ਨਸ ਅਲੋਨ ਵਿਦ ਓਵਰਆਲ 3.5 ਕਰੋੜ ਆਫ ਟਰਨਓਵਰ। ਵੀ ਹੈਵ 1000 ਸਾਡੀ FPC 'ਚ 1000 ਮੈਂਬਰ ਹਨ ਤੇ ਸਾਰੇ ਹੀ ਮੈਂਬਰਾਂ ਨੂੰ ਸਹੀ ਰੇਟ ਮਿਲਦਾ ਹੈ ਤੇ ਹੋਰ ਵੀ ਸੁਵਿਧਾਵਾਂ ਮਿਲਦੀਆਂ ਹਨ। SFAC ABPU ਤੋਂ ਜੋ ਸਪੋਰਟ ਮਿਲਿਆ ਉਹ ਬਹੁਤ ਜ਼ਰੂਰੀ ਸੀ ਕਿਸਾਨਾਂ ਦੀ ਕਾਮਯਾਬੀ ਲਈ। ਸਾਨੂੰ ਅਜਿਹੀ ਹੋਰ ਵੀ ਸਪੋਰਟ ਦੀ ਲੋੜ ਹੈ ਸਰਕਾਰ ਤੋਂ। ਸਾਨੂੰ ਸਾਡੀ ਕਮਾਈ ਵੇਚਣ ਤੋਂ 1 ਦਿਨ ਬਾਅਦ ਹੀ ਮਿਲ ਜਾਂਦੀ ਹੈ। SFAC ABPU ਟ੍ਰੇਨਿੰਗ ਵੀ ਦਿੰਦੀਆਂ ਹਨ FPC ਸਟਾਫ ਨੂੰ। ਬਿਜ਼ਨਸ ਪਲਾਨ ਦੀਆਂ ਐਗਰੋ ਪ੍ਰੋਸੈਸਿੰਗ ਪਲਾਂਟਸ ਵੀ ਵਿਜ਼ਿਟ ਕਰਾਏ ਜਾਂਦੇ ਹਨ। ਮੋਹੋ ਐਗਰੀਕਲਚਰ ਪ੍ਰੋਡਕਸ਼ਨ ਕੰਪਨੀ 2014 'ਚ ਬਣਾਈ ਗਈ ਸੀ ਪਿੰਡ ਜਮਲੀ ਇੰਦੌਰ ਡਿਸਟ੍ਰਿਕਟ 'ਚ। ਇਸ FPC 'ਚ 1200 ਕਿਸਾਨਾਂ ਦਾ ਸ਼ੇਅਰ ਹੈ ਤੇ 700 ਹੋਰਾਂ ਦਾ ਵੀ ਹਿੱਸਾ ਹੈ। ਇਹ FPC 14 ਪਿੰਡਾਂ 'ਚ ਕੰਮ ਕਰਦੀ ਹੈ 15 ਕਿਲੋਮੀਟਰ ਦੇ ਘੇਰੇ 'ਚ। ਸ਼ੁਰੂਆਤ 'ਚ FPC ਨੂੰ ਕਾਫੀ ਔਖਾ ਹੋਇਆ ਕਿਉਂਕਿ ਨਾ ਹੀ ਰਿਟੇਲਰ ਸੀ ਤੇ ਨਾ ਹੀ ਪ੍ਰੋਸੈਸਰ ਤੇ ਨਾ ਹੀ ਕੋਈ ਮੰਡੀ ਦਾ ਲਾਇਸੈਂਸ। ਫਿਰ SFAC ABPU ਨੇ ਮਦਦ ਕੀਤੀ, ਸਾਨੂੰ ਸਪਲਾਇਰ ਰਜਿਸਟਰ ਕੀਤਾ ITC, ਗਰੋਫਰਸ ਤੇ ਇਨਾਮ ਤੇ ਹੋਰ ਵੀ ਬਹੁਤ ਸਾਰੀਆਂ ਕੰਪਨੀਜ਼ ਨਾਲ ਟਾਈ ਅਪਸ ਕਰਾਏ। 2019 'ਚ ਇਸ FPC ਨੇ 150 ਮੈਟ੍ਰਿਕ ਟਨ ਪਿਆਜ ਵੇਚੇ SFAC ਦਿੱਲੀ ਕਿਸਾਨ ਮੰਡੀ 'ਚ। SFAC ABPU ਨੇ ਸਾਡੀ ਮਦਦ ਕੀਤੀ IFFBC ਸੈਂਟਰ ਖੋਲ੍ਹਣ 'ਚ। ਸਾਡੀ FPC ਦੀ ਸਾਲਾਨਾ ਆਮਦਨੀ ਵੀ ਵਧੀ, ਅੱਜ ਇਹ 1.1 ਕਰੋੜ ਰੁਪਏ ਹੈ। 2017-2018 ਟੂ 1.1 ਕਰੋੜ ਰੁਪੀਸ ਇਨ ਫਾਈਨੈਂਸ਼ੀਅਲ ਈਅਰ 2020-2021। SFAC ABPU ਨੇ FPC ਦੀ ਮਦਦ IFFDC ਖੋਲ੍ਹਣ 'ਚ ਵੀ ਮਦਦ ਕੀਤੀ। FPC ਕੋਲ ਅਲੱਗ ਤੋਂ ਗੋਦਾਮ ਹੈ ਸਟੋਰ ਕਰਨ ਲਈ। SFAC ABPU ਬਿਜ਼ਨਸ ਪਲਾਨ ਬਣਾਉਣ 'ਚ ਵੀ ਸਾਥ ਦਿੰਦੇ ਹੈ ਤੇ ਲੋਨ ਲੈਣ ਦੇ ਵਿੱਚ ਵੀ ਮਦਦ ਕਰਦੇ ਹੈ। ਇਸੇ ਕਰਕੇ ਸਾਨੂੰ 10 ਲੱਖ ਦਾ ਲੋਨ ਵੇਅਰ ਹਾਊਸ ਬਣਾਉਣ ਲਈ ਮਿਲਿਆ। ਸਮਰਾਧਾ ਕਿਸਾਨ ਪ੍ਰੋਡਿਊਸਰ ਕੋ ਡੋਟ ਲਿਮਿਟਿਡ 2017 'ਚ ਬਣਾਈ ਗਈ ਸੀ ਕਾਂਦਰੀਆ ਪਿੰਡ ਉਜੈਨ ਜ਼ਿਲ੍ਹੇ 'ਚ। ਸਾਡੀ ਇਸ FPC 'ਚ 50 ਕਿਸਾਨਾਂ ਦਾ ਸਮੂਹ ਹੈ ਜਿਸ ਵਿੱਚ 1000 ਆਮ ਕਿਸਾਨ ਰਜਿਸਟਰ ਹਨ। FPC ਮੈਂਬਰ ਵੱਧ ਰੇਟ ਤੇ ਕੁਆਲਿਟੀ ਬਾਰੇ ਕਿਤਨਾ ਪਤਾ ਲਾਉਣ, ਇਹ ਵੀ ਇੱਕ ਪਰੇਸ਼ਾਨੀ ਵਾਲੀ ਗੱਲ ਸੀ। ਆਪਣੀ ਖੇਤੀ ਦੀ ਫਸਲ ਨੂੰ ਸਹੀ ਰੇਟ ਤੇ ਵੇਚਣਾ ਵੀ ਇੱਕ ਚੁਣੌਤੀ ਸੀ, ਖਾਸ ਕਰਕੇ ਕਣਕ ਦੇ ਕਿਸਾਨਾਂ ਲਈ।
FPC ਨੂੰ ਮਾਰਕੀਟ 'ਚ ਸੰਬੰਧ ਬਣਾਉਣ 'ਚ ਵੀ ਮੁਸ਼ਕਿਲ ਆਈ ਅਤੇ ਸਹੀ ਰੇਟ ਲੈਣ 'ਚ ਵੀ। SFACABPU ਟੀਮ ਨੇ ਸਾਡੀ ਮਦਦ ਕੀਤੀ ਮੰਡੀ ਲਾਇਸੈਂਸ ਨੂੰ ਅਪਲਾਈ ਕਰਨ 'ਚ ਅਤੇ ਸਾਨੂੰ ਘੱਟ ਸਿਕਿਉਰਿਟੀ ਡਿਪੋਜ਼ਿਟ ਕਰਾ ਕੇ ਮੰਡੀ ਲਾਇਸੈਂਸ ਦਿਵਾਉਣ ਦੇ ਵਿੱਚ। SFACABPU ਟੀਮ ਨੇ FPC ਨੂੰ ਜੋੜਿਆ VP ਇੰਡਸਟਰੀ, AB ਐਗਰੋ ਇੰਡਸਟਰੀ, ITC ਲਿਮਿਟਿਡ ਵਰਗੀਆਂ ਕੰਪਨੀਆਂ ਨਾਲ ਤਾਂ ਕਿ ਸਾਨੂੰ ਇੱਕ ਵਪਾਰ ਲਈ ਮਾਰਕੀਟ ਮਿਲ ਸਕੇ। SFACABPU ਦੇ ਸਾਥ ਨਾਲ FPC ਨੇ IFFDC ਸੈਂਟਰ ਖੋਲ੍ਹਿਆ ਜੋ ਸਾਡੇ ਲਈ ਦੁਕਾਨ ਵਾਂਗ ਕੰਮ ਕਰਦਾ ਹੈ। ਸਾਡੀ FPC ਦੀ ਇਹ ਦੁਕਾਨ ਕਾਮਯਾਬ ਹੋਈ ਅਤੇ ਸਿਰਫ 6 ਮਹੀਨਿਆਂ 'ਚ 50 ਲੱਖ ਦਾ ਵਪਾਰ ਕੀਤਾ। ਇਸ ਨਾਲ ਸਾਡੀ ਸਾਲਾਨਾ ਆਏ ਵੀ ਵਧੀ ਜੋ ਕਿ 1.73 ਲੱਖ ਸੀ 2017 ਤੋਂ 2018 ਦੇ ਸਾਲ ਦੇ ਵਿੱਚ, ਅਤੇ ਅੱਜ ਇਹ 1 ਕਰੋੜ ਤੋਂ ਵੱਧ ਹੋ ਗਈ ਹੈ ਜੇ ਆਪਾਂ 21-22 ਦੀ ਗੱਲ ਕਰੀਏ। 101.48 ਲੱਖ ਰੁਪੀਜ਼ ਇਨ ਫਾਈਨੈਂਸ਼ੀਅਲ ਈਅਰ 2020-2021। ਇਹ ਪ੍ਰੋਗਰਾਮ ਬੀਜ ਖਰੀਦਣ 'ਚ ਵੀ ਸਹਾਇਕ ਹੈ। ਸੋਇਆਬੀਨ ਅਤੇ ਕਣਕ ਦੇ ਬੀਜ, ਸੋਇਆਬੀਨ ਸੀਡ ਲਈ FPC ਅਤੇ ITC ਵਰਗੀਆਂ ਕੰਪਨੀਆਂ ਨੂੰ ਜੋੜਿਆ ਗਿਆ ਹੈ। SFACABPU ਦੀ 30 FPOs ਦੀ ਇਹ ਕਹਾਣੀ ਭਰੀ ਹੋਈ ਹੈ ਚੁਣੌਤੀਆਂ ਨਾਲ। ਅਸਲ ਟੀਚਾ ਹੈ ਸਹੀ ਤਰੀਕੇ ਕੰਮ ਕਰਨ ਦਾ। ਜਦੋਂ FPOs ਮੈਨੇਜਮੈਂਟ ਦੀ ਗੱਲ ਆਉਂਦੀ ਹੈ, ਵੇਚਣ ਵਾਲੇ ਅਤੇ ਖਰੀਦਦਾਰ ਦੇ ਵਿੱਚ ਦੇ ਤਾਲਮੇਲ ਦਾ, ਅਸੀਂ ਦੇਖਿਆ ਹੈ 30 FPOs ਨੂੰ ਟ੍ਰੇਨਿੰਗ ਦਿੱਤੀ ਹੈ ਬਿਜ਼ਨਸ ਪਲੈਨਿੰਗ ਦੀ, ਮੈਨੇਜਮੈਂਟ ਦੀ। SFACABPU ਨੇ ਵੱਖ ਵੱਖ FPCs ਨਾਲ ਕੰਮ ਕੀਤਾ ਹੈ, ਉਹਨਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਦਾ ਹੱਲ ਦਿੱਤਾ ਹੈ। ਸਮੇਂ ਸਮੇਂ 'ਤੇ ਕੈਂਪ ਅਤੇ ਸੈਮੀਨਾਰ ਕਰਵਾਏ ਗਏ ਨੇ, ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਤੋਂ ਜਾਣੂ ਕਰਵਾਇਆ ਗਿਆ ਹੈ, ਸੌਫਟ ਸਕਿੱਲ ਵੀ ਡਿਵੈਲਪ ਕੀਤੇ ਗਏ ਨੇ। ਇਹ ਸਾਰੀ ਟ੍ਰੇਨਿੰਗਾਂ ਤੋਂ ਬਾਅਦ FPOs ਮੈਨੇਜਮੈਂਟ ਕਰਨ ਵਾਲਿਆਂ ਲਈ ਸੌਖਾ ਹੈ ਅਤੇ ਉਹਨਾਂ ਦਾ ਇਹ ਸਕਿੱਲ ਉਹਨਾਂ ਦੇ ਕੰਮ ਆ ਰਿਹਾ ਹੈ। ਪਿਛਲੇ 2 ਸਾਲਾਂ 'ਚ ਨਤੀਜੇ ਉਤਸ਼ਾਹ ਨਾਲ ਭਰੇ ਹੋਏ ਨੇ ਅਤੇ FPOs ਦੇ ਸਕੋਪ ਨੂੰ ਦਰਸਾਉਂਦੇ ਨੇ। ਸਾਰੇ ਹੀ FPOs ਕ੍ਰੈਡਿਟ ਲਿੰਕ ਹਨ, ਚਾਹੇ ਫਸਲ ਦੀ ਸਾਂਭ ਸੰਭਾਲ ਹੋਵੇ ਜਾਂ ਮਾਰਕੀਟਿੰਗ ਦੀ ਗੱਲ ਜਾਂ ਫਿਰ ਜ਼ਰੂਰੀ ਕੰਮਾਂ ਲਈ ਲੋਨ ਦੀ ਗੱਲ ਹੋਵੇ। 35 ਇਨਪੁੱਟ ਸ਼ਾਪਸ, 48 ਸੇਲਸ ਆਊਟਲੈਟ, 13 ਪੈਟ ਹਾਊਸਿਸ, ਚਾਹੇ ਸੈਕੰਡਰੀ ਪ੍ਰੋਸੈਸਿੰਗ ਸੁਵਿਧਾ ਦੀ ਗੱਲ ਹੋਵੇ। FPOs ਨੂੰ ਵਧੀਆ ਕੰਪਨੀਆਂ ਨਾਲ ਜੋੜਿਆ ਗਿਆ ਹੈ ਲੀਗਲ ਨੋਰਮਸ 'ਤੇ, ਅਤੇ ਨਾਲ ਹੀ ਪਾਲਿਸੀਜ਼ ਬਣਾਈਆਂ ਗਈਆਂ ਹਨ। FPO ਲੈਵਲ 'ਤੇ SFACABPU ਦੀਆਂ ਹਦਾਇਤਾਂ ਨੂੰ ਮੰਨਦਿਆਂ ਟਰਨਓਵਰ ਵਧੀ ਹੈ 3 ਗੁਣਾ ਤੱਕ, ਜਾਂ ਇੰਝ ਕਹਿ ਲਓ ਕਿ ਇਨਪੁੱਟ ਟਰਨਓਵਰ 2 ਗੁਣਾ ਵਧੀ ਹੈ ਅਤੇ ਆਊਟਪੁੱਟ ਟਰਨਓਵਰ 4 ਗੁਣਾ। SFAC ਦੇ ਡਾਇਰੈਕਟਰ ਸਾਹਿਬ ਨੇ ਇਹ ਕੰਮ ਬਹੁਤ ਵਧੀਆ ਤਰੀਕੇ ਕਰਾਇਆ ਹੈ। ਸ਼੍ਰੀ ਚਿਰਾਗ ਜੈਨ, ਡਾਇਰੈਕਟਰ ਗ੍ਰਾਂਟ ਥਰੋਟੋਨ ਭਾਰਤ, ਉਹਨਾਂ ਦਾ ਵੀ ਇਸ ਸਾਰੇ ਪ੍ਰੋਗਰਾਮ ਦੇ ਵਿੱਚ ਬਹੁਤ ਅਹਿਮ ਰੋਲ ਰਿਹਾ ਹੈ। ਨਤੀਜੇ ਬਹੁਤ ਵਧੀਆ ਆ ਰਹੇ ਨੇ ਅਤੇ ਯੋਜਨਾ ਨੂੰ ਸਹੀ ਦਰਸਾ ਰਹੇ ਨੇ। FPOs ਦਾ ਇਹ ਮਾਡਲ ਬਹੁਤ ਵਧੀਆ ਹੈ। ਆਉਣ ਵਾਲੇ ਸਮੇਂ 'ਚ ਇਸ 'ਤੇ ਹੋਰ ਕੰਮ ਕੀਤਾ ਜਾਏਗਾ ਅਤੇ ਵੱਡੀ ਮਾਰਕੀਟ ਦੇ ਵਿੱਚ ਇਸ ਨੂੰ ਲੈ ਕੇ ਜਾਇਆ ਜਾਏਗਾ।